ਬੱਕਰੀ ਖਿੱਚੀ ਤੇ ਭੇੜੀਆ ਖੋਲ ਕੇ ਪਤਾ ਕੀ ਕਹਿੰਦਾ? ਕਹਿੰਦਾ ਮੇਰਾ ਰਿਜ਼ਕ ਖੋਲਿਆ ਹੀ। ਹਜ਼ਰਤ ਸਲਮਾ ਬਿਨ ਅਕਵਾ ਫਰਮਾਉਂਦੇ ਨੇ ਮੈਂ ਇੰਜ ਕਰਕੇ ਭੇੜੀਏ ਵੱਲ ਵੇਖਿਆ, ਇਹ ਭੇੜੀਏ ਗੱਲਾਂ ਕਰਨ ਲੱਗ ਪੈਣੇ ਤੇ ਬਗਿਆਰ ਮੇਰੇ ਵੱਲ ਵੇਖ ਕੇ ਕਹਿਣ ਲੱਗਾ, ਬੜਾ ਹੈਰਾਨ ਹੋਇਆ ਤੇ ਇਹਨੂੰ ਹੋਰ ਹੈਰਾਨਗੀ ਵਾਲੀ ਗੱਲ ਸੁਣਾਵਾਂ। ਫਰਮਾਉਂਦੇ ਨੇ ਸੁਣਾ, ਕਹਿਣ ਲੱਗਾ ਤੈਨੂੰ ਪਤਾ ਮੱਕੇ ਇੱਕ ਰੱਬ ਦਾ ਨਬੀ ਆਇਆ, ਖਬਰਾਂ ਦੇਂਦਾ ਹੈ। ਉਹ ਨਬੀ ਨਾਲ ਪੱਥਰ ਵੀ ਗੱਲਾਂ ਕਰਦੇ ਨੇ ਜਿਹੜੇ ਬੋਲੇ ਹੀ ਨਹੀਂ। ਜਾ ਜਾ ਕੇ ਨਬੀ ਦਾ ਕਲਮਾ ਪੜ ਗਿਆ। ਸਲਮਾ ਬਿਨ ਅਕਵਾ ਫਰਮਾਉਂਦੇ ਨੇ ਮੈਂ ਭੇੜੀਏ ਨੂੰ ਆਖਿਆ, ਮੈਂ ਇਸ ਵਾਸਤੇ ਭੇਜ ਰਿਹਾ ਕਿ ਮੈਂ ਜਾਵਾਂ ਤੇ ਤੂੰ ਮੇਰੀ ਬੱਕਰੀਆਂ ਖਾ ਜੇ, ਤੂੰ ਤੇ ਮੇਰੇ ਸਾਹਮਣੇ ਨਹੀਂ ਛੱਡਿਆ। ਉਹਨੇ ਆਖਿਆ ਤੂੰ ਮੁਹੰਮਦ ਕੋਲ ਜਾ, ਤੇਰਾ ਮੇਰਾ ਵਾਅਦਾ ਰਿਹਾ, ਤੇਰੀਆਂ ਬੱਕਰੀਆਂ ਦੀ ਰਾਖੀ ਮੈਂ ਕਰਾਂਗਾ। ਉਹਨੇ ਆਖਿਆ ਪੱਕਾ? ਕਹਿਣ ਲੱਗਾ ਪੱਕਾ ਵਾਅਦਾ। ਹਜ਼ਰਤ ਸਲਮਾ ਬਿਨ ਅਕਵਾ ਫਰਮਾਉਂਦੇ ਨੇ ਮੈਂ ਮੱਕਾ ਜਾਂ ਮਦੀਨਾ ਤੈਯਬਾ ਆਇਆ, ਨਬੀ ਪਾਕ ਦੀ ਜ਼ਿਆਰਤ ਕੀਤੀ, ਕਲਮਾ ਪੜਿਆ, ਵਾਪਸ ਜੰਗਲ ਚ ਗਏ ਤੇ ਆਪ ਫਰਮਾਉਂਦੇ ਨੇ ਮੈਂ ਵੇਖ ਕੇ ਹੈਰਾਨ ਰਹਿ ਗਿਆ, ਇੱਕ ਬੱਕਰੀ ਉਧਰ ਜਾਂਦੀ ਹੈ, ਉਹ ਬਗਿਆੜ ਉਹ ਬੱਕਰੀ ਨੂੰ ਘੇਰ ਕੇ ਨਾ ਤੇ ਕਾਫਲੇ ਦੇ ਵਿੱਚ ਲਿਆਉਂਦਾ ਹੈ, ਉਹਦੇ ਆਮ ਤੇ ਦੂਸਰੀ ਬੱਕਰੀ ਦੌੜ ਜਾਂਦੀ ਹੈ, ਉਹ ਦੂਸਰੀ ਨੂੰ ਘੇਰ ਕੇ ਲਿਆਉਂਦਾ, ਤੀਸਰੀ ਟੁੱਟ ਜਾਂਦੀ ਹੈ, ਉਹ ਤੀਸਰੀ ਨੂੰ ਲਿਆਉਂਦਾ ਤੇ ਚੌਥੀ ਟੁੱਟ ਜਾਂਦੀ ਹੈ, ਉਹ ਬਗਿਆੜ ਜਿਹੜਾ ਬੱਕਰੀਆਂ ਦਾ ਦੁਸ਼ਮਣ ਹੈ ਅੱਜ ਬੱਕਰੀਆਂ ਇਕੱਠੀਆਂ ਕਰਦਾ ਫਿਰਦਾ ਹੈ। ਆਪ ਫਰਮਾਉਂਦੇ ਨੇ ਮੈਂ ਆਇਆ ਤੇ ਬਗਿਆੜ ਕਹਿਣ ਲੱਗਾ ਜੀ ਬੱਕਰੀਆਂ ਗਿਣ ਲਓ ਪੂਰੀਆਂ ਜੇ। ਜਿਨ੍ਹਾਂ ਦੀ ਰਾਖੀ ਕਰੀਏ